ضرورت نہیں. بسم اللہ الرحمن الرحیم. اللهم صل على محمد وعلى محمد. شاہ میں تو آدھا لگا بن پر لگا جا. بسم اللہ الرحمن الرحیم. اللهم كن لوليك الحجة ابن الحسن صلواتك عليه وعلى آبائه. اللهم صل على محمد في هذه الساعة وفي كل ساعة وليا وحافظا وقائدا مناصرا ودليلا معنا حتى تسكنه ارزقته ومتمتعه فيها طويلا يا رب محمد وآل محمد صل على محمد وآل محمد وأجل فرج آل محمد فكشفنا عنك غطاءك فبصرك اليوم حديد نذيرك حيث متجه رقابي وزيفك حيث كنت من البلاد. اللهم انك ترى ولا ترى وانت بالمنظر الاعلى وان اليك المنتهى والرجاء وان لك الاخره والاولى وان لك الممات والمحيا. رب اعوذ بك ان ابتلا او اخزى. يا الله چوتھا دیوارس میری سین قبول دست کا اشرائے محرم قبول جو بھی اشرے کر رہے ہیں سب کے قبول. میرے مولا دعا باجے میں منگنا ثواب ہے. بانیان اشرہ دی عزت اقبال مال و رزق برکت انہوں نے یہ بڑی محنت قبول. میرے اللہ اے سارے مبالی اے محبان اے اہل بیت اے حضرت امام حسین دے عاشق بڑے دور دور تو تشریف گرنا اور سارا دن نہیں چل دینا. میرا اللہ اے نے جو نئے کا آرزو میں پوری انہیں کو محفوظ فرما انہیں دی عزت جی حفاظت پر جنہاں مومنہ میرے کتے دعائیں ذمہ لینن بی بی سائن دا صدقہ قبول فرما. یہ دعا ہے بانی مجلس اقرائے نباس خان طالب حسین سرپراز انہاں کو مولا شفا ہے کاملا دے سارے جو مریض ہیں سب کو شفا ہے. ہر محب دی دعا قبول فرما. یا اللہ وارث کائنات دے ظہور تاجیم مولا سانو مولا دے قدم درجہ شہادت نصیب ہو. خدا بندہ ملک پاکستان کو دائم مقائم ہے. مولا ای ملک اچ امن ہو. مولا ای پاک دن امن نال ہو. میرا مولا شیعہ سنی کو انسانیت دے محسن محرم کرامن دی سنن دی توفیق عطا. میری کوشش ہے کہ جو بھی سنت وال جماعت آنن راضی ٹھیک ہے چونکہ یا میں ادا ہیں مالا خیر کرے. اللہم محمد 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 ایمان والے صلوات پڑھو. آج ہے مجلس وفا کل میں خیبر شروع کیتا اور کل بل پڑسا او ہم نے یہ فضائل دی آخری بنا. کل نو ہے
تو آج ہے مجلس وفا حضرت عباس، تو میں ایک جنگ غازی دا پڑھدا امن دا، ایک مسائل دا عباس کئی قبیلے ہن عرب جیڑے صفتا وچ موصوف انہیں جو ایک قبیلہ ہے بنو ہاشم، اس خاندان دے سردار ابراہیم علیہ السلام، اسماعیل علیہ السلام، عدنان، قصائی، کلاب، فہر، مالک، عبد مناف، ہاشم، ہاشم کائنات دا حسین ہا، ہاشم ایڈا پر جلال و جمال سردار گزرے محمد تے علی دی جات جہاں دو پورے عرب چہرہ نہ ویکھیا قدمے دو وے اے قریشی بنند پہلے قریش عرب وچ مچھی آئی کشتیاں نو کڈ مارے ہا او گھر کھو ونجے ہا حضرت ہاشم دے پیو او مچھی کو مارا او مچھی دا نا ہا قریش اے قریش دا لفظ آیا اے لقب ذات نہیں ان دے دوسرے پتر قریش گئے ساداتی محفوظ اللہ چلائی ہاشم دا پتر عبد المطلب عبد المطلب دے یارہ مجڑے آخری شہزادی فاطمہ مخزونیہ اندے جو دو بزرگوار آئے بڑا عمران چھوٹا عبداللہ عبداللہ دا محمد مصطفیٰ عمران دا علی مرتضیٰ عمران دا بچڑا علی مرتضی نکاح تھیا مارا جل بحرائن آیا ساداتی چٹ تے آ گئے ایران بنو ہاشم ایک سب تو بڑا حسین خاندان ہے ہاشمیاں دے بعد بنی سقیم اے طائف دے جیندے جو مختار ہے اس خاندان دی علی اکبر دی اما ہے قریبی رشتہ دار ہے لیلہ بی بی مختار دی اکبر دا سونا ضرورت تو زیادہ ہونا وجہ ہے وہ عرش دا سلطان ما سقیب دی شہزادہ غور کرنا تیسرا خاندان کلابیہ اے جگ جو ہاں عباس دا نانا تلوار لے کے پورے عرب وچ پھریا میری سرداری منو
نہیں تو قتل کیتے تیار ہو جاؤ. مدینے آیا علی تے دید پئی جا پوچھیا ایندی دھی اے فاطمہ کلا بھیا علی دے قدمے چٹرایا دنیا میرے کولو رشتے دی جرات نہیں کیتی میں اپنی دھی تڑی کنیز بنا مانا کربلا عباس 32 سال عباس کے پوا عباس کے معنی کیا عباس کے معنی میں دسنا چاہنا عرب دی تہذیب جیڑا شیر اپنی کچھار اچ پر سکون بیٹھا ہو اس نو آدن اسد جیڑا شیر شکار دی تیاری کر لیا ہو جڑا شیر انگڑائیاں لائے لیا ہو شکار دی تیاری ہو جڑا شیر شکار کر کے واپس آ رہی ہوس نو آدھن غزن فان جڑا شیر شکار نو پھد کے چیر پھاڑ ریا ہوئے اس نو آلہ پہچا دن ہے تا ہشدار چیر نے پھاڑنے والا شیر ایک شیر دائے اٹھتی جوانی پھڑکی لے جذبات زیلس نس مزاج شوق شکار ہر حملے دے بعد میدان نہ چھڑے دعوت دے وے کوئے ہے تا جائے کی نہ تھکن والے شیر نو عرب چادن اپا غلام عباس محمد عباس علی عباس نہ رکھن چاہ سا غیر معصوم او اور عباس دا نا عباس علی خود ایک جنگ عباس دی 10 سال دے عمر جہد نال لڑن مڈا واسطہ دے اے 38 ہجری دی جنگ جہد وچ غازی 10 سال دیکھو مومنین میں کیا دسا مجمع اللہ تواڈا بھلا کرے میں کے دسڑی ہے اے پاکستان دا پہلا مقام ہے جتنا بجے سب کٹھے ہو گئے میں ایسی تنظیم پاکستان وچ اپنی سروس وچ نہیں ویکھی ذرا توجہ کرنا ذرا دید کرنا
ਕਿ ਅਸੀਂ ਜੰਗ ਲੜੀ ਅਲੀ ਲੜੇ ਆਪਣੇ ਦੌਰ ਦੇ ਇੱਕ ਮਿੰਟ ਅਲੀ ਕੋ ਆਰਾਮ ਨਹੀਂ 42 ਜੰਗ ਲੜੇ ਰਸੂਲ ਦੇ ਦੌਰ 120 ਜੰਗ ਚ ਅੱਲਾਹ ਨੇ ਰਸੂਲ ਦਾ ਜਰਨੈਲ ਅਲੀ ਨੂੰ ਬਣਾਇਆ ਅਲਹਮਦੁਲਿਲਾਹ ਇਹ ਜੰਗ ਅਲੀ ਘਰੋਂ ਚੱਲੇ ਇਸ ਜਾ ਦਾ ਨਾਂ ਸਫੀਨੇ ਦਰਿਆ ਫੁਰਾਤ ਦੇ ਕਿਨਾਰੇ ਪਹੁੰਚੇ 35,000 ਦਾ ਲਸ਼ਕਰ ਇਲਾਕੇ ਵਾਲੇ 35,000 ਦਾ ਲਸ਼ਕਰ ਜੰਗ ਦੀ ਸਭ ਤੋਂ ਬੜੀ ਅਹਿਮ ਬਾਤ ਅਲੀ ਦੇ 18 ਪੁੱਤਰ ਅਲੀ ਦੇ ਹਮਰਾ ਹੈ ਸਾਲ ਦਾ ਮੁਹੰਮਦ ਹੰਦੀਆ 10 ਸਾਲ ਦਾ ਅਬਾਸ 9 ਸਾਲ ਦਾ ਆਉਨ ਬਿਨ ਅਲੀ ਅੱਜ ਅਲੀ ਨਾਲ 18 ਅਲੀ ਹਮਰਾ ਹੈ ਦਰਿਆ ਦੀ ਕੰਧੀ ਤੇ ਆ ਖੜੇ 100 ਮੁਰੱਬਾ ਮੀਲ ਚ ਲਸ਼ਕਰ ਅਸਲ ਦੇ ਪਹਾੜਨ ਖੁਰਾਕ ਦੇ ਜ਼ਖਾਇਰ ਦੇ ਅੰਬਾਰਨ 61 ਸਾਲ ਦੀ ਅਲੀ ਦੀ ਉਮਰ ਜ਼ਾਹਿਰਾ ਪੁੱਤਰਾਂ ਦੇ ਅਕਸਰ ਦੇ ਸ਼ਬਾਬਨ ਰਕਾ ਵਿੱਚੋਂ ਫੇਰ ਕੱਢ ਕੇ ਤਾਇਰਾਨਾ ਅਲਵੀ ਨਿਗਾਹ ਨਾਲ ਅਲੀ ਫੌਜ ਦਾ ਜਾਇਜ਼ਾ ਲਿਆ ਜਰਨੈਲ ਮਾਲਕ ਅਸ਼ਕਰ ਅਲੀਆ ਦੇ ਜਿਵੇਂ ਮੁਹੰਮਦ ਕੋ ਮੇਰੇ ਉੱਤੇ ਨਾਜ਼ ਆ ਇਵੇਂ ਮੈਨੂੰ ਮਾਲਕ ਤੇ ਨਾਜ਼ ਏ ਔਰ ਮੁਕੱਦਰਾਂ ਵਾਲਾ ਜਰਨੈਲ ਜਿਹੜਾ ਤੇਰੇ 12ਵੇਂ ਇਮਾਮ ਦਾ ਹੀ ਜਰਨੈਲ ਹੋਵੇ ਜਰਨਲ ਹੋਮਨ ਇਮਾਮ ਦੇ ਸੱਜੇ ਪਾਸੇ ਸਲਮਾਨ ਪਾ ਅਲਮ ਹੋਮਨ ਯੂਫੂਨਾ ਬਿਨ ਨਜ਼ਰ ਵਯਖਾਫੂਨਾ ਯੌਮਨ ਕਾਨਾ ਸ਼ਰਹੂ ਮੁਸਤਤੀਰਾ ਇੱਕ ਅਲਮ ਹੋਮਨ ਮਾਲਕ ਅਸ਼ਤਰ ਦੇ ਹੱਥ ਬੇਟਾ ਗੌਰ ਨਾਲ ਸੁਣਨਾ ਆਇਆ ਤੋਨੀ ਅਲਯੌਮਾ ਅਕਮਲਤੁ ਲਕੁਮ ਦੀਨਕੁਮ ਵਅਤਮਮਤੁ ਅਲੈਕੁਮ ਨਿਮਤੀ ਵਰਜ਼ੀਤੁ ਲਕੁਮ ਅਲਇਸਲਾਮ ਦੀਨਾ ਯਾਨੀ ਗਦੀਰ ਬਿਸਮਿਲਲਾਹ ਹੈ ਅੱਜ ਬੰਨਾਸ ਅੱਜ ਮੈਂ ਐਸਾ ਰਾਜ਼ ਆਉਟ ਕਰਨਾ ਮੈਂ ਐਸਾ ਰਾਜ਼ ਅੱਜ ਜ਼ਾਹਿਰ ਕਰਦਾ ਮੋਮਨਾਓ ਜ਼ਰਾ ਗੌਰ ਨਾਲ ਸੈਯਦ ਦੀ ਗੱਲ ਸੁਣਾਏ ਤੀਸਰਾ ਅਲਮ ਹੋਮਨੇ ਇਮਾਮ ਜ਼ਮਾਨਾ ਦੇ ਹੱਥ ਜ਼ਿਆਦਾ ਇੱਕ ਫਰੇਰਾ ਤਲੂਫੇ ਆਫਤਾਬ ਇੱਕ ਗਰੂਬ ਇਸ ਤੇ ਕਲਮਾ ਤੈਯਬਾ ਲਿਖਿਆ ਹੋਇਆ ਹੋ ਕਿਆ ਕਲਮਾ ਆਪਣੇ ਆਓ ਮੌਲੀ ਸਾਹਿਬਾਨ ਆਓ ਜ਼ਮਾਨਾ ਮੇਰੇ ਨਾਲ ਗੱਲ ਕਰੋ ਲਾ ਇਲਾਹਾ ਇਲਲਾਹ ਮੁਹੰਮਦੁਰ ਰਸੂਲੁਲਾਹ ਅਲੀ ਉਨ ਵਲੀਉਲਾਹ ਵਸੀ ਰਸੂਲੁਲਾਹ ਵਲ ਹਸਨ ਵਲ ਹੁਸੈਨ ਵਾਤਿਸਾਤਲ ਮਾਸੂਮੀਨਾ ਮਿਨ ਵਲਦਨ ਹੁਸੈਨ ਹੁਜਤੁਲਾਹ ਅਲਾ ਖਲਕਹੀ ਅਲੀ ਵਦਾ ਗਿੱਚੀ ਚਾੜ ਦੇਈ 12ਵੇਂ ਦੌਰ ਚ 14 ਦੀ ਗਵਾਹੀ ਬਾਟੇ
yaşasan saç kara. Ben kundi kibriyayı dikasam saç kara. Dünya jane, onda viraj jane. Ben çavçı mecliste adapiyan malvi, apne malviyanu. Akal da ilaç karo. ਆਪਣਾ ਨਾ ਜਾਇਜ਼ ਸ਼ਜਰਾ ਨਾ ਵਿਖਾ ਈਸਾਈ ਮੰਨ ਗਏ ਰਾਹ ਨਾਲ ਰਹਿ ਗਏ
जंग रही है 16 सफर तक, बड़ा मारिया मां ने हड्डिया बन दिखिया। लैलतुल हरीर दी रात आया दे किबला याजूज माजूज मेरे कोलो नहीं मुकदे, अलिया दे जा सवेरे इंतजाम कर से। सवेरे अली आप सफा लाया, किसे सफ दा इंचार्ज हसन, किसे दा हुसैन, किसे दा मोहम्मद हनफिया, जाफर अकील आन याहिया मूसा, अहमद अली 10 साल दे अब्बास नो कलब लश्कर दा इंचार्ज बनाया। अली घोड़े ते चढ़े हर सफ वे जले कलब लश्कर ते निवे फी सद अब्बास दे जंग दा उस्ताद हुसैन तरबियत भेण की थी है, जंग हुसैन सिखा। जरा थोड़ा जिया फजैल दे मुंह पे चढ़ाए अली जीन तो उठे ऐना ऐना बंदी अल्लाबास कहा है मेरा अब्बास बेटा जी में मूसलाधार बारिश शेर चिंगाड़ के चल दे मचलता होया गाजी करीब आए कदू में मेमनत लजूम दे बोसे दे बाद अलर्ट जंगी पोजीशन च खड़ के आ दे क्या हुक्म है अब्बा जान सर कदे पैरे तक अब्बास तो अली वेख्या ओ जंग अब्बास दी पड़दा पिया जेंदे विच अली अब्बास को गाजी दा लकब दिता। ये करबला दा लकब नहीं, ये अली जंग सफीने च दिते करीब है गल की थी बाले के अश्तर के बला बच्चा है जीन सवारी दा माहिर नहीं मरा बादशाह जंग दर राज जानदा नहीं ए शाम दे अयार मक्कार लोगन पर मन मालक हट जा जनाब हसना दे बाबा जान गाजी दी तैयारी दा डर रहे हो गाजी दा जिगर देखण दे खातर पुत्र गाजी जंग लड़ लै से ताते जिबला तो मैं कोई इजाजत दे थके तो नहीं बैठे फिरा वहां तैयारी कराई गए सुए मुश्कबू रसूल बरदोश सलत खिजरा बदन ते चश्मा हिलाली आँख ते शमशीर आबदार कबर देनाल तस्बीह मरजान दस्ते रास्ते च हमजा दा कमर बंद अभी उबैदा दा चोला बतूल दा सीती हुई कमीज चाके अली जीन च दिलाया। जले अली जीन जबिला हुसैन भाग लपी आधे मरा चान पहली सब ते अड़ना ना दूसरी ते खड़ना ना सतवी ते दीद रखना 21वीं तक मार करना कदा बढ़ के बाज ते रदा बढ़ के निकल जा। क्या बात है ओ आशिक गाजी दे 70,000 फौज दा कथी ते कब्जे घोड़ा अली अपना दिते अब्बास महमेश कीते घोड़े को दरिया दा रुख कीते 70 मील तक कतारा
ਮਰਿਆਂਦਾ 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 ਜਿਹੜੇ ਦਸਵੀਂ ਸਭ ਸੱਤੀ ਇਸ ਨਾ ਨੌਜਵਾਨ ਅੱਬਾਸ ਤਲਵਾਰ ਪਿੱਛਾ ਕੀਤੀ ਇਹ ਰਕਾ ਵਿੱਚੋਂ ਫੇਰ ਕੱਢੇ ਇਬਨੇ ਇਮਾਮਤ ਦੀ ਹਿੱਟ ਜੋ ਕੀਤੀ ਏ ਇੰਜ ਉੱਡਣ ਸਫਾ ਡੱਠੇ ਬਾਦ ਜਨ ਮੋਏ ਪੈ ਤਰਕਸ਼ ਕਮਾਨਾ ਅੱਬਾਸ ਤੇ ਬਦਲਾਂ ਦੀ ਤਰ੍ਹਾਂ ਝੁਕ ਗਿਆ ਪਿੱਛੇ ਸੱਤਵੇਂ ਟਿੱਬੇ ਤੋਂ ਹੁਸੈਨ ਚੌਥੇ ਤੇ ਆਏ ਆਦੇ ਗਾਜ਼ੀ ਚੱਕਰੇ ਅਹਮਾਰੇ ਅਸਾਂ ਸੈਯਦ ਚੱਕਰਾਂ ਦੇ ਮੁਹਤਾਜ ਨਹੀਂ ਮੈਂ ਤੇਰੀ ਜੰਗ ਮੱਝ ਸੁਣਾਵਣੀ ਏ ਭੈਣ ਨੂੰ ਜ਼ਰਾ ਤਿਆਰ ਹੋ ਜਾ ਜਿਲੇ ਸਤਾਵੀ ਗੁਰਦਨੇ ਦੇ ਤਰਕਸ਼ ਕਮਾਨਾ ਗਾਜ਼ੀ ਦੇ ਸਿਰ ਤੇ ਐਨ ਹਸਨਾ ਦੇ ਸੱਤ ਗਜ਼ ਗਾਜ਼ੀ ਸੀ ਨਿਚੋ ਚੱਕਰ ਦਿੱਤੇ ਖੋਦ ਕੱਟੇ ਨੇਜ਼ੇ ਕੱਟੇ ਤਰਕਸ਼ ਕੱਟਿਆ ਕਮਾਨਾ ਕੱਟਿਆ ਰਾਹਵਾਰ ਕੱਟੇ ਸਵਾਰ ਕੱਟੇ ਜਿਬਰੀਲ ਦੇ ਪਰਤੇ ਹਿੱਦਤ ਬਹੂ ਆਈ ਅੱਬਾਸ ਦੀ ਤਲਵਾਰ ਆਰਾਮ ਕੀਤੇ ਮੌਲਾ ਹਸਨ ਦੇ ਜਲੇ ਸ਼ਾਹਬਾਜ਼ ਅਲੀ ਪਰਵਾਸ ਕੀਤੇ ਚਾ ਮਾੜਾ ਲਈ ਜਿਬਰੀਲ ਲਾ ਮਾੜਾ ਲਈ ਜਿਬਰੀਲ ਅੱਬਾਸ ਦੀ ਸ਼ਹਾਦਤ ਸ਼ਹਾਦਤ ਨਹੀਂ ਤਕਦੀਰ ਨੌ ਸੌ ਸਾਲ ਗਾਜ਼ੀ ਦੇ ਰੌਜ਼ੇ ਚ ਮਸਤੂਰਾ ਨਹੀਂ ਗਿਆ ਮਨਾ ਕਰ ਗਿਆ ਕੋਈ ਭੇਣ ਭਰਾ ਨਾ ਲਾ ਕੇ ਮੇਰੇ ਰੌਜ਼ੇ ਚ ਨਾ ਆਖਰੀ ਜਾ ਕੇ ਹੁਸੈਨ ਕਰੇ ਗਾਏ ਸਾਡਾ ਮਰਸੂਰਾ ਜ਼ਿਆਰਤ ਕੀਤੇ ਮਰਦਨ ਹੁਸੈਨ ਰੌਜ਼ੇ ਚ ਤੁਰ ਕੇ ਗਾਜ਼ੀ ਕਰਨੇ ਆਇਆ ਮਨ ਵਾਂਝ ਜ਼ਿਆਰਤ ਕਰਨ ਦੇ ਤਾਂ ਪਿੱਛੇ ਆਦੇ ਮੌਲਾ ਆਮਨ ਸਕੀਨਾ ਜੈਸੇ ਗਿਆ ਨਾਮਨ ਮੁਸਾਫਿਰ ਮਾਰੇ ਵੈਸੇ ਨੇ ਮਸਤੂਰਾ ਟੁਰ ਵੈਸੇ ਉਹ ਜਦੀ ਇੰਤਜ਼ਾਰ ਆਵੇ ਮੇਰੇ ਦੇਖੀਆ ਗਾਲੀ ਬਰਕਤ ਦੇਵੀ ਨੌ ਦਫਾ ਸਕੀਨਾ ਕਾਸਿਮ ਮਾਰਿਆ ਗਏ ਅਕਬਰ ਮਾਰਿਆ ਗਏ ਇੱਕ ਅਸਵਰਾ ਬੱਚੇ ਇੱਕ ਹੁਸੈਨ
41 ਦਫਾ ਅਬਾਸ ਹੁਸੈਨ ਦੋ ਗਏ ਬਛੜੇ ਬਰੀਂਦੇ ਪੈਣ ਨਾ ਮਾਰਾ ਮੈਂ ਕੋ ਭੇਦ ਖੈਮੇ ਦੋ ਭੇਖ ਕੇ ਆਦਾ ਲੇਟ ਕਰ ਲਹਿਜ਼ਾ ਤਾਂ ਸੁਫੀਆ ਬਾਰੇ ਇੱਜ਼ਤ ਕਰਨ ਵਾਲਾ ਉਹ ਜਵਾਨੀ ਮਾਨੇ ਹੁਣ ਮਾਤਮ ਜਾਇਜ਼ ਹੁਣ ਮੂੰਹ ਤੇ ਫਿੱਟੋ ਸਿਰ ਤੇ ਫਿੱਟੋ ਸੀਨੇ ਤੇ ਫਿੱਟੋ ਹੁਣ ਹਰ ਕਈ ਤੇ ਜਾਇਜ਼ ਵਾਜੇ ਵੇ ਨਾਉ ਦੰਬਾ ਧੀ ਅਲੀ ਦੀ 48 ਯਤੀਮ ਨਾਲ ਲਾ ਕੇ ਗਾਜ਼ੀ ਦੇ ਖੈਮੇ ਆਈਏ ਆਦੀ ਇਹ ਚਾਚੀ ਪਾਣੀ ਹੈ ਮੇਰੇ ਅਸਕਰ ਜਾ ਮੁੱਠੀ ਘੁੱਟੀ ਜਾ ਪਿੱਛੇ ਚਾਦਰ ਲਹਾਈਏ ਗਾਦੀ ਦੇ ਹਰਾਮ ਸਕੀ ਨਾ ਦੇ ਕੰਦ ਮੈਂ ਤੇ ਰੱਖ ਕੇ ਆਦੀਏ ਤੈਂ ਕੰਨੇ ਲੁਕਾਵਾ ਦੇ ਆਸ ਠੀਕ ਥੀ ਅਲੀ ਹੁਸੈਨ ਦੀ ਵੱਲੀ ਏ ਦੇ ਆਸ ਦਾਦੇ ਦੀ ਜ਼ਰੀ ਪਕੜ ਕੇ ਆਖ ਹੁਸੈਨ ਦੇ ਬੱਚੇ ਤਸਨ ਤੇਰਾ ਪੁੱਤਰ ਜਿੰਦ ਬਚਾਈ ਖੜੇ ਜਿਲੇ ਅਮਾਮਾ ਬਧਨ ਲੱਗੀ ਏ ਗਾਦੀ ਖੈਮੇ ਆ ਗਾ ਆਦੇ ਮਾ ਫਜ਼ਲ ਦੀ ਬੜੇ ਬਚੜੇ ਕੋ ਵਰਦੀ ਕਿਉ ਪਵਾਈਏ ਬੀਬੀ ਆਦੇ ਤੂੰ ਵੰਜ ਜਵਾਨਾਂ ਨੂੰ ਕਮਰਾ ਬਥਾ ਇਹ ਮੈਡਾ ਜੀ ਘਰੇ ਮੈਂ ਖੈਮੇ ਬੈਠੀ ਆ ਨਾਮੀ ਦਫਾ ਥੀ ਹੁਸੈਨ ਦੀ ਬੱਲੀ ਮੈਂ ਤੇ ਪਤਾ ਲਗੇ ਯਾਰ ਸਕੀਨਾ ਕੋ ਬਤ ਭਜੀਏ ਕਰੀਬ ਆਦੀਏ ਇਸੇ ਵਾਸਤੇ ਘਿੰਨਾ ਆਇਆ ਹੋਵੇ ਮੇਰਾ ਥਾਜ ਪੀ ਮਨਾ ਲਾ ਹੁਣ ਮਰਾ ਨਾ ਲੈ ਹਾਲੇ ਹਾਲੇ ਆਦੇ ਤਨ ਪੇ ਇਜਾਜ਼ਤ ਨਹੀਂ ਦੇਦਾ ਦੀਦੀ ਆਦੀਏ ਤਿਆਰੀ ਕਰ ਇਜਾਜ਼ਤ ਜਾੜੇ ਮੈਂ ਚਾਚਾ ਤੇਰਾ ਕੱਦ ਵੱਡਾ ਏ ਮੇਰਾ ਛੋਟਾ ਏ ਯਾਰ ਹੈ ਕੋਈ ਮਰਨ ਦੀ ਗੱਲ ਝੁਕਦਾ ਝੁਕਦਾ ਗਾਜ਼ੀ ਕਦਮੇ ਤੇ ਹੁਣ ਤਾਂ ਪਵਾ ਪਰੋਂ ਬਤੂਲ ਦੀ ਆਵਾਜ਼ ਆਈ ਏ ਵਫਾ ਮੁੱਕ ਗਈ ਜ਼ੈਨਬ ਦੀ ਚਾਦਰ ਫਿਜ਼ਾ ਜੁੜੇ ਦੀ ਜਿਹੜੇ ਖੈਮੇ ਆਈ ਆਦੀ ਇਹ ਸੋਚ ਕਟੋਰੀ ਚਾਚੇ ਕੋ ਪਾਣੀ ਨਾ ਸਿਆ ਭਿਆਈ ਨਾ ਬਚਦੀਆ ਹੁਸੈਨ ਇਕੱਲਾ ਥੀ ਵੈਸੀਆ ਆਦੀ ਏ ਮੇਰਾ ਭਰਾ ਮਰਦਾ ਵੈ ਦੇ ਪਹਿਲੀ ਦਫਾ ਜ਼ਿੰਦਗੀ ਚ ਜ਼ੈਨਬ ਗਾਜ਼ੀ ਨੂੰ ਵਰਦੀ ਚ ਵੇਖੇ ਆਦੀ ਏ ਟੁਰ ਨਾ ਡਾ ਕਦਮ ਮੇਰਾ ਲਾਲ ਦਿਲ ਟੁਰੇ ਕੁਲਸੂਮ ਕੋ ਆਦੇ ਸਾਗੀ ਅਲੀ
ਸਾਡੀ ਚਾਲ ਮੇਰੇ ਬਾਬੇ ਦੀ ਏ ਯਾ ਹੁਸੈਨ ਅੰਦਰ ਆਏ ਸਕੀ ਆਦੇ ਕੈ ਮਸ਼ਕ ਪਵਾਈ ਸਕੀ ਨਾ ਦੇ ਬਾਬਾ ਮੈਂ ਪਵਾਈ ਪਰ ਮੈਂ ਨੰਤਾ ਦਾ 6 ਮਹੀਨੇ ਦੇ ਮੈਡਾ 32 ਸਾਲ ਦੇ ਬਾਬਾ ਮੈਂ ਮਜਬੂਰ ਆ ਹੁਸੈਨ ਅਲ ਵਿਦਾ ਕਰਕੇ ਆਦੇ ਜੋ ਮਰਜ਼ੀ ਆਖੀ ਕਰ ਅੱਲਾ ਗਵਾ ਹੈ ਜੂਏ ਸੈਯਦਾ ਦੀ ਜਮਾ ਥਈ ਹੈ ਕੋਈ ਗਾਦੀ ਦਾ ਬਾਗ ਨ ਪੀਵਦੀ ਹੈ ਕੋਈ ਗਾਦੀ ਦੇ ਘੋੜੇ ਦਾ ਰਕਾਬਾ ਨ ਪੀਵਦੀ ਹੈ ਤਵਾਫ ਕਰੇ ਨ ਵਚਨ ਇਨਨਾ ਲਿਲਾਹ ਵਾ ਇਨਨਾ ਇਲੈਹਿ ਰਾਜਿਊਨ ਹੁਸੈਨ ਚੰਦ ਛੜੇ ਖੈਮੇ ਦੇ ਬੂਹੇ ਤੱਕ ਸੈਯਦਾ ਦੇ ਪੁਜਾਏ ਜਿਹੜੇ ਗਾਦੀ ਦਾ ਘੋੜਾ ਬਹਿਰਾਏ ਮਰ ਵਜਣੇ ਸ਼ੋਕ ਫਟਾ ਦੇ ਮਰ ਵਜਣੇ ਯਾਰ ਮੈਂ ਮਰ ਵਜਾ ਮੇਰਾ ਫਿਕਰਾ ਯਾਦ ਰੱਖੀ ਆਖਿਰ ਮਰਨੇ ਜਿਹੜੇ ਸੱਤਵੇਂ ਟਿੱਬੇ ਤੇ ਗਏ ਫੇਰ ਫਿਰਾ ਗੱਲ ਲੱਗਣ ਖੈਮੇ ਦੇ ਅੰਦਰ ਜ਼ੈਨਬ ਵੀ ਝੜ ਗਈ ਏ ਹੁਸੈਨ ਹੀ ਝੜ ਗਏ ਫੇਰ ਕੋਈ ਗਾਸ਼ੇ ਹੁਸੈਨ ਕੋਈ ਗਾਸ਼ੇ ਫਸਲ ਭਜਦਾ ਗਾਏ ਆਦੇ ਜੰਗ ਦਾ ਨਾ ਭਜ ਵੱਲਾ ਡੂ ਕਜ਼ੀਏ ਥੀ ਗਏ ਨੀ ਫਿਰਾਈ ਮਰ ਗਈ ਬੇੜੀ ਮਰ ਗਈ ਅੱਲਾ ਅੱਖ ਖੁੱਲੀ ਆਦੇ ਟੋਰੇ ਆਪੇ ਰਾਸ਼ੀ ਕਰ ਗਏ ਪਿੱਛੇ ਜ਼ੈਨਬ ਦੇ ਸਿਰ ਤੇ ਹੱਥ ਰੱਖ ਕੇ ਆਦੇ ਮਦੀਨੇ ਪੁਜਾਵੇ ਹਾ ਤੇਰੇ ਬਾਦ ਕੌਣ ਆਖਿਰ ਭੇਡ ਫਿਰਾਵੇ ਇਜਾਜ਼ਤ ਦਿੱਤੀ ਮੈਂ ਤੁਹਾਡੇ ਉੱਤੇ ਰਾਜ਼ੀ ਖੜ ਕਿਉਂ ਕਿਆ ਪੜਾ ਤੇਰੇ ਨਾਲ ਜਲਸਾ ਪਰਦੇ ਪਾਸੇ ਦਰਿਆ ਤੇ ਘੋੜੇ ਕੋ ਜਾਲਾਂ ਦਿੱਤੇ ਸਾਧ ਦਰਿਆ ਚ ਘੋੜਾ ਰਾਜੇ ਰਕਾਬੇ ਚੋ ਪੇਰ ਕੱਟ ਕੇ ਸੀਨ ਨਾਲ ਲੈਣ ਪਾਣੀ ਨਾ ਲੱਗੇ ਹਾਏ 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 ਘੋੜੇ ਕੋ ਆਦੇ ਪਾਣੀ ਪੀ ਆਹਾ ਰਕਾਬੇ ਨਾਲ ਲੈਣ ਸਮੜੇ ਪੇਰ ਨਸਜਣ ਮੈਨੂੰ ਤਰੀ ਨਾ ਲੱਗੇ ਖਿਜ਼ਰੀ ਦੇ ਧਾਖੜੇ ਇਲਿਆਸੀ ਦੇ ਧਾਖੜੇ ਮੁਹੰਮਦੀ ਦੇ ਧਾਖੜੇ ਅਲੀ ਦੇ ਧਾਖੜੇ ਬਤੂਲੀ ਕੋ ਨੇਚ ਖੜੀ ਏ ਮਸ਼ਕ ਭਰੀ ਕਸਮੇ ਬੱਧਰ ਮੂਢੇ ਨਾਲ ਮਸ਼ਕ ਲਟਕਾਈ ਏ ਘੋੜੇ ਕੋ ਆਦੇ ਪਾਣੀ ਪੀ ਆਦੇ ਪਹਿਲੇ ਤੂੰ ਪੀ ਸੈਯਦ ਆਦੇ ਮੈਂ ਪੀ ਮਣਾ ਨਹੀਂ ਮੇਰੇ ਪੀਰ ਦੇ ਬਾਲ ਦੱਸਣ ਦੇਰ ਤੱਕ ਗਾਜ਼ੀ ਆਧਾ ਰਹਿ ਪੀ ਲੈ ਹੁਣ ਲਫ਼ਜ਼ ਵੀ ਆਂਦੇ ਹੈ ਉੱਚੇ ਲੋਕਾਂ ਦਾ ਅੱਜ ਦਰਿਆ ਜੋ ਸਵਾਰ ਤੇ ਰਹਿਬਾਰ ਦੱਸੇ ਆਸਲਾ ਗੱਲ ਕੀਆ ਮਾਤੇ ਅੱਧ ਦਰਿਆ ਜੋ ਪਿੱਛੇ ਖਿਜ਼ਰ ਤੁਰ ਕੇ ਰਸੂਲ ਕੋ ਆਦੇ ਵਫਾ ਦਾ ਸਦਕੇ ਇੱਕ ਨੇਜ਼ਾ ਹੁਸੈਨ ਦਿੱਤੇ ਤਲਵਾਰ ਕੋਈ ਇੱਕ ਨੇਜ਼ਾ ਪੀਉ ਅਕਬਰ ਦਾ ਦਿੱਤੇ ਜੰਗ ਦਾ ਆਡਰ ਨਹੀਂ ਆਖ ਛੋੜਸ ਵਸ ਲੱਗੀ ਤਾਂ ਬਾਲਾ ਘੋੜੇ ਕੋ ਆਦੇ ਭੀੜ ਤੋਂ ਹਟਦਾ ਵਾਂਜ ਮਸ਼ਕ ਖੈਮੇ ਪਹੁੰਚਾ
ਜਿਹੜੇ ਨਾਵੇਂ ਟਿੰਬੇ ਤੋਂ ਲੱਥੇ ਤੀਰ ਲੱਗੇ ਮਸ਼ਕ ਦਾ ਪਾਣੀ ਲੁੜੇ ਗਾਜ਼ੀ ਨੇ ਦਾ ਫੁਕਾ ਹੁਣ ਆ ਦੇਖੇ ਮੈਨੇ ਮੰਜ ਭੀੜ ਚ ਵਾਰ ਹੁਸੈਨ ਦੀ ਕਿਆ ਹਾਲਤ ਹੈ ਕਈ ਮੇਰੇ ਖੈਮੇ ਆਂਦੇ ਕਈ ਵੇਲੇ ਟਿੱਬੇ ਤੇ ਆਂਦੇ ਕਈ ਵੇਲੇ ਭੇੜ ਖੁਆ ਦੇ ਮੇਰੀ ਕਮਰ ਚ ਦਰਦ ਯਾ ਜ਼ਲਜ਼ਲਾ ਹੈ ਜਿਹਨੇ ਬੂਹੇ ਦੇ ਬਾਹਰ ਆਏ ਚਾਰ ਸਾਲ ਦੀ ਸਕੀਨਾ ਦਾ ਮਨ ਫੇ ਬਾਬਾ ਜ਼ਲਜ਼ਲਾ ਹੈ ਮੇਰੇ ਚਾਚੀ ਦਾ ਕਿਆ ਹਾਲ ਹੈ ਸੈਯਦਾ ਦੇ ਮੰਜ ਫਿਰਾ ਨੂੰ ਲੋਲੀ ਦੇ ਮੇਰਾ ਗਾਜ਼ੀ ਆਖ ਚਾ ਗਏ ਆਧੀ ਜ਼ੈਨਬ ਦਾ ਵਾਸਤੇ ਮੈਨੂੰ ਚਾਚਾ ਵਿਖਾ ਜਲੇ ਹੁਸੈਨ ਜਾਏ ਤਲਵਾਰ ਦਾ ਵਾਰ ਥਾਏ ਸੱਜਾ ਬਾਜ਼ੂ ਕੱਟੇ ਜਲੇ ਬੱਲੇ ਖੱਬਾ ਬਾਜ਼ੂ ਕੱਟੇ ਚਾਦਰ ਲਾ ਕੇ ਆਧੀ ਮੱਲਾ ਗੁਜ਼ਰ ਗਈ ਅਗਰ ਆਖੇ ਤਾਂ ਮਨ ਰੋਕੇ ਭਜਨ ਤੂੰ ਮੈਨੂੰ ਰੁਕੇ ਨਾ ਪਾਏ ਹੁਣ ਦੱਸ ਮੈਂ ਕਿਆ ਦੱਸਾਂ ਵਾਰ ਹੋਏ ਲਾਸ਼ ਜ਼ਮੀਨ ਤੇ ਆਈ ਸੈਯਦਾ ਦੇ ਫਜ਼ਲ ਮੇਰੀ ਦੀਦ ਮੁੱਕ ਗਈ ਹੈ ਮੈਨੂੰ ਬਾਬੇ ਤੋਂ ਲਾਇਆ ਕਦਮ ਟੁਰੇ ਕੋਈ ਸ਼ਾਇਦ ਫੇਰੇ ਤੇ ਆਈ ਸੈਯਦ ਵੇਖੇ ਤਾਂ ਸੱਜਾ ਕੱਟਿਆ ਹੋਇਆ ਹੱਥ ਅੱਜ ਫਿਰਾ ਮਰੀ ਮਰਨ ਦੇ ਬਾਅਦ ਹੀ ਤਾਜ਼ੀ ਮਾਂ ਨਹੀਂ ਭੁੱਲਿਆ ਵੱਲ ਤੇਰਾ ਕਦਮ ਚੱਲੇ ਥੱਕਾ ਤਾਂ ਨਹੀਂ ਬੈਠਾ ਮੈਂ ਪਰਦੇ ਦਾ ਕੁਰਬਾਨ ਕਰਾ ਮੈਂ ਪਰਦੇ ਦਾ ਕੁਰਬਾਨ ਕਰਾ ਮੈਂ ਸ਼ਬੀ ਸੜੇ ਨਾ ਮੈਂ ਖੋਲ ਗਾਲੀ ਦਾ ਵਾਸਤੇ ਹੀ ਬਹਿ ਕੇ ਦੇਖੀ ਜਿਹੜੇ ਲਾਸ਼ ਤੇ ਆਏ ਹੁਸੈਨ ਸਭ ਸਾਰਾ ਵਜੂਦ ਗਾਲੀ ਤੇ ਆਏ ਥੱਕਾ ਤਾਂ ਨਹੀਂ ਬੈਠਾ ਜਿਹੜੇ ਗਾਲੀ ਤੇ ਆਏ ਹੁਸੈਨ ਦੇ ਮੈਨੂੰ ਫਿਰਾ ਹੁਸੈਨ ਅਗਲਾ ਸਾਰਾ ਮੁਹਰਮ
ठीक 4:30 खिताब फरमाए से और अजान शहजादा अली अकबर भी दे से।